ਮੰਨ ਲਓ ਪਤਾ ਗੁਰੂ ਸਾਹਿਬ ਕੀ ਕਹਿੰਦੇ ਤੁਹਾਨੂੰ ਸਾਨੂੰ ਕੀ ਕਹਿੰਦੇ ਆ ਸਾਰਸ ਨਾ ਜਲ ਜਾ ਓਏ ਸਾਰਸ ਨਾ ਜਲ ਜਾ अरे भी सारस ना जल जाओ सारस ना जल जाओ सुने हो जी कोई थोड़ा जरूरी नहीं पहुंच जाती पर पहली भी नहीं निभा रहा बाणी कहती सारस ना जल जाओ सारस ना जल जाओ जिन हर का नाम विसारिया जिन हर का नाम विसारिया रसना जपे ना नाम दिल दिल कर कटिए केसो केसो ਕਿਤਾਬਾਂ ਪੜ੍ਹਦਾ ਅਗਲੀਆਂ ਅਵਸਥਾ ਸੁਣਦਾ ਪਰ ਜਿਹਦੇ ਚ ਹੁੰਦਾ ਉਹਦਾ ਰਸ ਹੀ ਨਹੀਂ ਮਾਣਦਾ ਫਿਰ ਉਹਦੇ ਲਈ ਆਖਿਆ ਸਾਰ ਰਸਨਾ ਜਲ ਜਾਓ ਜਿਨ ਹਰ ਕਾ ਨਾਉ ਵਿਸਾਰ ਜਿਹੜੀ ਅਵਸਥਾ ਚ ਹੋਵੋ ਪਹਿਲੀ ਚੋ ਰਸ ਜੋ ਲੌਂਗ ਜਾਪ ਪਹਿਲੀ ਅਵਸਥਾ ਡੈਗਰੀ ਜਾਪ ਇਹਦਾ ਨਿਕਾ ਜਿਹਾ ਜ਼ਿਕਰ ਭਾਈ ਵੀਰ ਸਿੰਘ ਕਸ਼ਮੀਰ ਜਾ ਰਹੇ ਸੀ ਸੁਣੇ ਕਸ਼ਮੀਰ ਜਾ ਰਹੇ ਸੀ ਤੇ ਰਸਤੇ ਚ ਰਾਵਲ ਪਿੰਡੀ ਰੁਕੇ ਆਪੋ ਸਾਧ ਇੱਕ ਪਰਿਵਾਰ ਵਿੱਚ ਰਾਵਲ ਪਿੰਡੀ ਰੁਕੇ ਉਹ ਪਰਿਵਾਰ ਦੀ ਜਿਹੜੀ ਨੂੰਹ ਹੈ ਨਾ ਉਹ ਜਲ ਛਕਾਉਣ ਤੋਂ ਠੰਡਾ ਛਕਾਉਣ ਤੋਂ ਚਾਹ ਪਾਣੀ ਛਕਾਉਣ ਤੋਂ ਪਹਿਲਾਂ ਹੱਥ ਧੁਆਉਣ ਆਈ ਭਾਈ ਵੀਰ ਸਿੰਘ ਨਾਲ ਕੋਈ ਸਰੀਰ ਤੇ ਹੱਥ ਧੁਆਉਂਦੇ ਨਾ ਉਹ ਕਹਿੰਦੇ ਜਿਹੜੀ ਨੂੰ ਹੱਥ ਧੁਆਉਣ ਆਈ ਨਾ ਉਹ ਭਾਈ ਵੀਰ ਸਿੰਘ ਕਮਾਈ ਤੇ ਬਹੁਤ ਸੀ ਭਾਈ ਵੀਰ ਸਿੰਘ ਜੀ ਨੇ ਕੀ ਮਹਿਸੂਸ ਕੀਤਾ ਇਹ ਜਿਹੜੀ ਨੂੰ ਹੱਥ ਧੁਆਉਣ ਆਈ ਏ ਚਿਹਰੇ ਤੇ ਇੰਨਾ ਕ੍ਰੋਧ ਏ ਚਿਹਰਾ ਐਡਾ ਮੁਰਝਾਇਆ ਪਿਆ ਚਿਹਰੇ ਦਾ ਇਹ ਹਾਲ ਹੋਇਆ ਪਿਆ ਕਿ ਅੰਦਰੋਂ ਦੁਖੀ ਜਾਪਦੀ ਬੜੀ ਦੁਖੀ ਜਾਪਦੀ ਇਹ ਜਿਨ੍ਹਾਂ ਦੀ ਨਾਮ ਦੀ ਕਮਾਈ ਉਹ ਫਿਰ ਅਨੁਭਵ ਕਰ ਲਿਆ ਵੀ ਦੁਖੀ ਜਾਪਦੀ ਭਾਈ ਸਾਹਿਬ ਨੇ ਹੱਥ ਧੋਤੇ ਜੋ ਥੋੜਾ ਲੈਣਾ ਸੀ ਛਕਿਆ ਦਇਆ ਆ ਗਈ ਇੱਕ ਗੁਰਮੁਖ ਦੇ ਹਿਰਦੇ ਚ ਦਇਆ ਆ ਗਈ ਇਸ ਘਰ ਚੋਂ ਕੁਝ ਦਾਣੇ ਛਕੇ ਨੇ ਕੁਝ ਜਲ ਪਾਣੀ ਛਕਿਆ ਹੈ ਆ ਇੱਕ ਕਲਪੀ ਆਤਮਾ ਨੂੰ ਕੁਝ ਮੰਜ਼ਲ ਮਿਲ ਜਾਏ ਠੰਡ ਮਿਲ ਜਾਏ ਸੁਣਿਓ ਭਾਈ ਵੀਰ ਸਿੰਘ ਨੇ ਉਹ ਨੂੰ ਨੂੰ ਬੁਲਾਇਆ ਉਹ ਕਲਪੀ ਕਿਉਂ ਪਈ ਸੀ ਉਹਦਾ ਪਤੀ ਚੜ੍ਹਾਈ ਕਰ ਜ਼ਿੰਦਗੀ ਤੋਂ ਸਮੇਂ ਤੋਂ ਕਲਪੀ ਪਈ ਸੀ ਤੇ ਭਾਈ ਵੀਰ ਸਿੰਘ ਜੀ ਨੇ ਆਪਣੇ ਬੀਠਣ ਲੱਗੇ ਗੁਰੂ ਨਾਨਕ ਪਿਆਰੇ ਅੱਗੇ ਅਰਦਾਸ ਕਰਕੇ ਕਿ ਮਹਾਰਾਜ ਤੇਰੇ ਬਖਸ਼ੇ ਸਮੇਂ ਚੋਂ ਦੋ ਤਿੰਨ ਮਿੰਟ ਲਾਉਣ ਲੱਗੇ ਆ ਬੋਲਾਂ ਮੈਂ ਵਰਤੀ ਤੂੰ ਕਿਰਪਾ ਕਰ ਦੇ
بخشش کر دیں گے ورس کا کی ہر سنگت جیڑے رب دے پیارے رنگے ہے وہ اپنے آپ نو اگے نہیں لاندے کسے نو کچھ اتنا ترس آ جائے گرو نانک نو اگے لاندے نے بولا میں ورتی دوں کرپا کری تے بھائی ویر سنگھ جی نے دیکھو گل شروع کتوں کی تھی وہ نو نو بلایا تے بھائی ویر سنگھ کہندے بچیے تیرے لئی کسے نے سنیا بھیجے آپ ساتھ میں تیرے لئی کسے نے سنیا بھیجیا سنگو جی سنیو کتاباں بھجن لکھے جے اگوں نو کہندی اے مینوں سڑی ہوئی نو کنے سنیا بھیجنا ایڈا من ٹوٹا ایڈی کلپی پئی کہندی مینوں سڑی ہوئی نو کنے سنیا بھیجنا ہائے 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 اگوں بھائی ویر سنگھ پتہ کی کہندے کہندے پہلے کیا تیرے لئی کسے نے سنیا بھیجیا کہندی مینوں سڑی ہوئی نو کنے سنیا بھیجنا پتہ کی کہندے بھائی ویر سنگھ کہندے تیرے واسطے جن نے سنیا بھیجیا وہ سارے دا ہی اپنا ہے تیرے واسطے جن نے سنیا بھیجیا وہ سارے دا ہی اپنا ہے سارے دا ہی پیارا ہے کہندی جی کنے سنیا بھیجیا میرے واسطے بھائی ویر سنگھ کہندے تیرے واسطے جن نے سنیا بھیجیا وہ سارے دا پیارا ہے سب دا اپنا ہے جی کون بھائی ویر سنگھ کہندے تیرے واسطے گرو نانک نے سنیا بھیجیا تیرے واسطے گرو نانک نے سنیا بھیجیا ہاتھ جوڑ کے کھلو جی کی سنیا بھیجیا بھائی ویر سنگھ کہندے گرو نانک دا تیرے واسطے سنیا گرو نانک صاحب کہندے تینوں ترتی تے بچے جمن دی مشین بنا کے نہیں بھیجیا دیکھو بڑی گل تھی آپ سمجھ دماغ اتھے ہی سی اس سے کلپنا بھائی ویر سنگھ کہندے گرو نانک نے کہا تینوں ترتی تے بچے جمن دی مشین بنا کے نہیں بھیجیا تینوں ترتی تے نام جپن لئی بھیجیا ہائے ہائے ہل گئی تینوں ترتی تے نام جپن لئی بھیجیا میں کہنا حیران وہ بی بی کلپی ہوئی پتا کی کہندی بھائی ویر سنگھ کہندی نام کی ہوندا ہن ایتھوں اندازا لا لو کہ اے اج جڑی پہلی وسط ہے اس تو بھی کتھے او تھلے ہوئے گی نام پتا ہی نہیں ارداساں کریا کرو زندگی چ سدگرو ہور جو کچھ بھی چلو تیریاں بخشیشاں نہ گواچن پر جے کچھ گواچدا ہے پر ایک کرپا کری نہ سنگت دیاں گھڑیاں نہ گواچ سنگت چاہ کے جیون بڑھ منجلہ ملتی گرو ورتد ہے سنگت وچ شہید سنگھ ورتد آخو ساتھ وہی بخشیش ورتد ہوں بی بی دی کی وستھا ہوئے گی تھی دسو وہ کہندی نام کی ہوں بھائی ویر سنگھ جی نے پھر پیار نال سمجھایا پریرنا دیتی واہگرو واہگرو جپن دا ٹنگ دتا یہ ہوں گل جو میں گل لیا رہا کر رہا تو جیڑا بھی
ਇਹ ਪਹਿਲੀ ਅਵਸਥਾ ਚ ਹੋਵੇ ਬੁੱਲ ਵੀ ਹਿੱਲਣ ਰਸਨਾ ਵੀ ਆਵਾਜ਼ ਵੀ ਆਵੇ ਲੱਗੇ ਰਹੋ ਕੋਈ ਗੱਲ ਤਿੰਨ ਗੱਲਾਂ ਬੇਨਤੀ ਕਰਨੀ ਉਹ ਤਿੰਨ ਕੀ ਅਗਰ ਹੋ ਸਕੇ ਜਿੰਨੀ ਸੰਗਤ ਟੀਵੀ ਤੇ ਸੁਣ ਰਹੇ ਹੋ ਜਿੰਨੀ ਸੰਗਤ ਇੱਥੇ ਸੁਣ ਰਹੇ ਹੋ ਸਕੇ ਤੇ ਇਹ ਪਹਿਲਾਂ ਸਿਮਰਨ ਦੀ ਅਵਸਥਾ ਜਿਹਦੀ ਵੀ ਹੈ ਉਹ ਵੀ ਧੰਨ ਹੈ ਪਰ ਕਿਤੇ ਇੱਕ ਕਿਰਪਾ ਕਰਿਓ ਇਹ ਜਿਹੜਾ ਸਿਮਰਨ ਹੈ ਨਿਗੋਰਾ ਜਾਪ ਨਾ ਕਰਿਓ ਗੁਰੂ ਵਾਲਾ ਕਰਿਓ ਆਖੋ ਸਾਹ ਆ ਦੂਜੀ ਬੇਨਤੀ ਹੈ ਜੇ ਤੁਹਾਡੀ ਪਹਿਲੀ ਅਵਸਥਾ ਹੈ ਲੌਂਗ ਜਾਪ ਦੂਜੀ ਬਸ ਬੇਨਤੀ ਹੈ ਰਸਨਾ ਜਦੋਂ ਬੋਲੇ ਵਾਹਿਗੁਰੂ ਵਾਹਿਗੁਰੂ ਤੇ ਇਸ ਤਰ੍ਹਾਂ ਬੋਲਿਓ ਰਸਨਾ ਬੋਲੇ ਤੇ ਕੰਨ ਸੁਣਨ ਇਹ ਦੂਜੀ ਬੇਨਤੀ ਤੇ ਤੀਜੀ ਬੇਨਤੀ ਹੈ ਕਿ ਜੇ ਤੁਸੀਂ ਲੌਂਗ ਜਾਪ ਚ ਹੋਵੋ ਵਾਹਿਗੁਰੂ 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 ਬੋਲੀ ਜਾਇਆ ਕਰੋ ਵਾਹਿਗੁਰੂ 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 ਜੇ ਤੀਜੀ ਪਹਿਲੀ ਇਸ ਅਵਸਥਾ ਚ ਹੋਵੋ ਤੀਜੀ ਬੇਨਤੀ ਪਹਿਲੀ ਕੋਸ਼ਿਸ਼ ਕਰਿਓ ਨਿਗਾਰਾ ਜਾਪ ਨਾ ਕਰਿਓ ਜਿੰਨੀ ਜਲਦੀ ਹੋ ਸਕੇ ਗੁਰੂ ਵਾਲੇ ਦੂਜੀ ਰਸਨਾ ਬੋਲੇ ਕੰਨੋ ਸੁਣਾ ਤੀਜੀ ਬੇਨਤੀ ਜੇ ਇਹ ਮੈਂ ਗੁਰਮੁਖ ਰੰਗੀਆਂ ਰੂਹਾਂ ਵੱਲੋਂ ਇਸ਼ਾਰੇ ਨੇ ਕਹਿੰਦੇ ਜਦੋਂ ਲੌਂਗ ਜਾਪ ਬੈਖਰੀ ਜਾਪ ਕਰੋਗੇ ਇੰਜ ਕਰਨਾ ਜਿਹਦਾ ਜਾਪ ਕਰ ਰਹੇ ਹਾਂ ਉਹ ਕਲਗੀਆਂ ਵਾਲਾ ਹਿਰਦੇ ਤੇ ਹੀ ਬੈਠਾ ਤਿੰਨ ਚੀਜ਼ਾਂ ਇਹਨੂੰ ਕੀ ਕਹਿੰਦੇ ਆ ਹਿਰਦੇ ਚ ਪਾ ਲਓ ਕਈਆਂ ਨੇ ਸੀਸ ਤੇ ਭਾਈ ਦੇਊ ਸੀ ਨਾ ਹੁਸ਼ਿਆਰਪੁਰ ਦਾ ਉਹਦੀ ਅਵਸਥਾ ਸੀ ਉਹ ਸੀਸ ਤੇ ਹਰ ਵੇਲੇ ਮਾਲਕ ਨੂੰ ਅੰਗ ਸੰਗ ਸਮਝਦਾ ਸੀ ਜਾਪ ਕਰਦਾ ਸੀ ਤੇ ਉਹਦਾ ਸੁਰਤ ਹੁੰਦੀ ਸੀ ਕਲਗੀਆਂ ਵਾਲੇ ਦਾ ਪਹਿਰਾ ਮੇਰੇ ਸੀਸ ਤੇ ਤੁਹਾਡੇ ਚੋਂ ਮੈਂ ਇੱਕ ਬਖਸ਼ੇ ਨੂੰ ਪੁੱਛਿਆ ਸੀ ਕੀ ਅਵਸਥਾ ਕਿੱਥੇ ਹੈ ਕਹਿੰਦਾ ਬੜਾ ਆਨੰਦ ਬਣਿਆ ਵੀ ਕੀ ਆਨੰਦ ਬਣਿਆ ਕਹਿੰਦਾ ਜੋ ਮੈਂ ਸਿਮਰਨ ਕਰਦਾ ਜੋ ਬਾਣੀ ਪੜ੍ਹਦਾ ਇਹੋ ਜਿਹੀ ਕਿਰਪਾ ਹੋ ਗਈ ਏ ਹਰ ਵੇਲੇ ਸੱਜੇ ਹੱਥ ਇੰਜ ਜਾਪਦਾ ਬਾਬਾ ਦੀਪ ਸਿੰਘ ਨਾਲ ਨੇ ਖੱਬੇ ਹੱਥ ਗੁਰੂ ਰਾਮਦਾਸ ਨਾਲ ਨੇ ਸੀਸ ਦੇ ਉੱਤੇ ਕਲਗੀਆਂ ਵਾਲਾ ਨਾਲ ਏ ਅਸੀਂ ਬਸ ਇਹ ਬਸ ਹੈ ਇਹੋ ਜਿਹਾ ਬੰਦਾ ਫਿਰ ਮੈਂ ਖੁੱਲ ਕੇ ਪੁੱਛਿਆ ਕਾਰ ਜਾਂਦਾ ਉਹਦੀ ਇੱਥੇ ਵੀ ਅਵਸਥਾ ਕਾਰ ਦੇ ਸੱਜੇ ਹੱਥ ਬਾਬਾ ਜੀ ਵੀ ਨਾਲ ਜਾ ਰਹੇ ਬਾਰੀ ਖੱਬੇ ਬੰਨੇ ਗੁਰੂ ਰਾਮਦਾਸ ਵੀ ਬਾਰੀ ਚ ਨੇ ਸਾਹਮਣੇ ਸ਼ੀਸ਼ਾ ਜਿਹੜਾ ਕਲਗੀਆਂ ਵਾਲੇ ਵੀ ਨਾਲ ਹੀ ਨੇ ਟ੍ਰੇਨ ਚ ਬਹਿੰਦਾ ਤੇ ਇਸ ਅਵਸਥਾ ਜੀ ਜਹਾਜ਼ ਬਹਿੰਦਾ ਤੇ ਇਸ ਅਵਸਥਾ ਹੈ ਜੀ ਇਹ ਦੇਖੋ ਗੱਲਾਂ ਪਿਆਰ ਵਾਲੀਆਂ ਕਿ ਜਿਹੜਾ ਬੈਕਰੀ ਜਾਪ ਕਰਨਾ ਨਾ ਲੌਂਗ ਜਾਪ ਪਹਿਲੀ ਬੇਨਤੀ ਕੀਤੀ ਕੋਸ਼ਿਸ਼ ਕਰੋ ਗੁਰੂ ਵਾਲਾ ਕਰੋ ਦੂਜੀ ਜਪੋ ਤੇ ਕੰਨ ਸੁਣੋ ਤੀਜਾ ਇਸ ਤਰ੍ਹਾਂ ਕਰਿਓ ਗੁਰੂ ਦਾ ਧਿਆਨ ਧਰ ਕੇ ਇਸ ਤਰ੍ਹਾਂ ਵੀ ਧਰ ਸਕਦੇ ਹੋ ਹਿਰਦੇ ਚ ਬੈਠਾ ਇਸ ਤਰ੍ਹਾਂ ਵੀ ਧਰ ਸਕਦੇ ਹੋ ਸੀਸ ਤੇ ਹੀ ਹੈ ਤੇ ਤੀਜਾ ਭਾਈ ਗੋਂਦੇ ਵਾਂਗੂ ਵੀ ਧਰ ਸਕਦੇ ਹੋ ਕਿਤੇ ਬਹਿ ਕੇ ਕਰਨਾ ਹੋਵੇ ਤੇ ਭਾਈ ਗੋਂਦੇ ਵਾਂਗੂ ਆਸਣ ਲਾ ਲੈਣਾ ਜਿਵੇਂ ਉਹ ਫਿਰ ਕਾਬਲ ਵਿੱਚ ਕਹਿੰਦਾ ਸੀ ਮਹਾਰਾਜ ਮੇਰੇ ਵਿੱਚੋਂ ਤੇ ਸੰਗਤ ਨੂੰ ਤੁਹਾਡੇ ਦਰਸ਼ਨ ਤੇ ਮੈਨੂੰ ਕਿਵੇਂ ਮਹਾਰਾਜ ਕਹਿੰਦੇ ਆਸਣ ਵਿਛਾ ਲਈ ਸਿਮਰਨ ਕਰਨ ਵੇਲੇ ਬਾਣੀ ਪੜਨ ਵੇਲੇ ਆਸਣ ਵਿਛਾ ਲਈ ਖਾਲੀ ਆਸਣ ਭਾਵਨਾ ਬਣਾਈ ਉੱਤੇ ਬੈਠੇ ਆ ਤੈਨੂੰ ਬਹਿ ਕੇ ਜਦੋਂ ਕਿਆ ਕਰੇਗਾ ਝਲਕੇ ਦਿਆਂਗੇ ਦਰਸ਼ਨ ਦਿਆਂਗੇ ਆ ਤੀਜਾ ਮਤਲਬ ਜਿਹਨੂੰ ਯਾਦ ਕਰ ਰਹੇ ਹੋ ਉਹਨੂੰ ਦੂਰ ਨਾ ਸਮਝੋ ਉਹਦਾ ਧਿਆਨ ਧਰ ਕੇ ਯਾਦ ਇਹ ਤਿੰਨ ਚੀਜ਼ਾਂ ਚਲੋ ਉੱਥੇ ਆ ਜਾਓ ਇਹ ਹੁਣ ਭਾਈ ਵੀਰ ਸਿੰਘ ਜੀ ਨੇ ਉਸ ਬੀਬੀ ਦੀ ਢੰਗ ਪ੍ਰੇਰਣਾ ਸਭ ਕੁਝ ਦੇਣਾ ਕੀਤਾ ਵਾਹਿਗੁਰੂ ਜਪਣ ਦੀ ਉਹ ਕਹਿੰਦੀ ਨਾਮ ਕੀ ਹੁੰਦਾ ਦੱਸਿਆ ਸਾਰੀ ਪ੍ਰੇਰਣਾ ਦਿੱਤੀ ਦੇਂਦੇ ਤੇ ਪੰਜ ਪਿਆਰੇ ਨੇ ਨਾਲ ਢੰਗ ਦਿੱਤਾ ਪ੍ਰੇਰਣਾ ਦਿੱਤੀ ਸਾਧ ਸੰਗਤ ਇਹ ਉਹਨਾਂ ਦੀਆਂ ਕਿਤਾਬਾਂ ਚ ਲਿਖਿਆ
اوس بی بی جڑی کلپی پئی سی زندگی تو پتی چڑھائی تے کلپڑی جڑی کلپی پئی سی اتنا ہی کیا وہ گرو نانک نے تیرے لئی سنیا دیتا ہے تینو بچے جمن والی مشین بنا کے نہیں بھیجیا ایس واسطے بھیجیا نام جپن لئی اور کاج تیرے میرا ساتھ سنگت یہ لکھیا کہ انہیں جدوں دا یہ لونگ جاپ شروع کیتا جو ٹنگ بھائی ویر سنگھ جی نے سمجھایا کہندے اس دن تو سخی ہو گئی ایسی لگی رہی بھائی ویر سنگھ نے کتابوں لکھیا بھی کچھ سال بعد پھر ملی تے پتا کی کہندی ہے کہندی ہن کلپنا مک گئی ہن اندر کھیڑا ہے ہن بڑی کرپا ہے عمر چھوٹی ہو گئی ایتھوں تک انہیں کہا جی ہن اکو مشکل ہے سورا روٹی نہیں دینا جو میں لکھیا دیکھو میں نے بولنا تے بھائی ویر سنگھ کہندے کہے دا برا نہیں منگنا پر تو جپی جا ہو سکے تھوڑی پڑھائی کر کے نوکری کر لے وہ پھر لکھیا اس ذکر وچ سارے مزاق کرن نو تو کتھوں پاس ہونا جنہیں ساری انہیں زندگی پڑھیا تو انج لنگا آتی تو کتھوں پر وہ واہگرو لونگ جاپ تے بیکری جاپ تے ہویا وشواس سی میں پڑھنا ہے پاس کرن والا نمبر لان والا میرا گرو نانک ہی ہے کہندے پاس ہی ہو گیا اس تو بعد کہن تینو نوکری کنے دینی اے لکھیا کتاباں وچ جدوں نے نوکری لئی اپلائی کیتا ارجیاں 2000 تے نوکریاں ساریاں 100 سارے کہن تینو نوکری کتھوں ملنی ہے واہگرو جپن تے لونگ جاپ تے بیکری جاپ تے ایڈا وشواس سی میں جنوں جپ رہی ہاں آپے میری ارجی کڈا دوں گا